17 ਦੇ ਜਿਹੜੇ ਟਰੱਕ ਉਹਨਾਂ 'ਚ ਤਾਂ ਮੇਰੇ ਖਿਆਲ ਉਹਨਾਂ 'ਚ ਵੀ ਉਸ ਵੇਲੇ ਵੀ 2 ਵਾਲੀ ਆਉਂਦੀ ਸੀ। ਨਹੀਂ ਜੀ 2.63 ਦੀ ਰੇਸ਼ੋ ਇਜ਼ ਨਾਟ ਕੋਈ ਨਵੀਂ ਰੇਸ਼ੋ, ਬੜੀ ਪੁਰਾਣੀ ਰੇਸ਼ੋ, ਬੜੀ ਪੁਰਾਣੀ ਰੇਸ਼ੋ ਆ। 2008 ਜਾਂ 7 ਦੇ ਦੌਰਾਨ ਇਹ ਰੇਸ਼ੋ ਇੰਟਰੋਡਿਊਸ ਹੋਈ ਸੀ ਔਰ ਬਹੁਤ ਟਰੱਕਾਂ ਦੇ ਵਿੱਚ ਬਹੁਤ ਜਿਹੜੀ ਫਲੀਟਸ ਨੇ ਇਹ ਰੇਸ਼ੋ ਨੂੰ ਲੈ ਰਹੀਆਂ ਨੇ ਬਿਕਾਜ਼ ਆਫ ਫਿਊਲ ਸੇਵਿੰਗ ਦਾ, ਜਿਹਨੂੰ ਆਪਾਂ ਸਪੈਕ ਦੀ ਗੱਲ ਕਰ ਦਿੰਦੇ ਆ ਉਹਦੇ ਵਰਕੇ। ਬਿਲਕੁਲ ਠੀਕ ਹੈ। ਤੇ ਫਿਊਲ ਦਾ ਜਿੱਦਾਂ ਆਪਾਂ ਕਾਸਟ ਸੇਵਿੰਗ ਦੀ ਕਰੀਏ, ਫਿਊਲ ਦੀ ਬੱਚਤ ਦੀ ਗੱਲ ਕਰੀਏ ਤੇ ਕਿੰਨਾ ਕੁ ਜਾਨੀ 3 ਵਾਲੀ ਰੇਸ਼ੋ ਜਿਹੜੀ ਹੈਗੀ ਆ ਤੇ ਵਰਸਸ 2 ਵਾਲੀ ਰੇਸ਼ੋ ਦੇ ਵਿੱਚ ਕਿੰਨਾ ਕੁ ਫਰਕ ਪੈ ਜਾਂਦਾ ਜਾਨੀ ਮਹੀਨੇ ਦਾ ਜੇ ਦੇਖਿਆ ਜਾਵੇ ਤਾਂ ਇੱਕ ਟਰੱਕ ਦੇ ਉੱਤੇ? ਅਪਰੋਕਸੀਮੇਟਲੀ 2 to 3% ਇਜ਼ ਅ ਲੋਟ ਆਫ ਡਰਾਈਵਰ ਬਿਹੇਵੀਅਰ ਔਰ 2 to 3% ਦਾ ਜਿਹੜਾ ਫਰਕ ਹੈਗਾ ਇੰਨੀ ਫਿਊਲ ਦੀ ਬੱਚਤ ਕਰ ਸਕਦੇ ਹੋ। ਦੈਟਸ ਕਰੈਕਟ। ਇਟਸ ਅ ਹਿਊਜ ਫੈਕਟਰ। ਸੋ ਇਸੇ ਕਰਕੇ ਜੀ ਈਚ ਐਂਡ ਐਵਰੀ ਪੈਨੀ ਇਨ ਟਰਾਂਸਪੋਰਟ ਇੰਡਸਟਰੀ ਇਜ਼ ਅ ਸੇਵਿੰਗ ਔਰ ਕਿਉਂਕਿ ਇਹ ਬਹੁਤ ਵੱਡੀ ਇੰਡਸਟਰੀ ਜੇ ਇੱਕ ਪੈਨੀ ਤੁਸੀਂ ਸੇਵ ਕਰਦੇ ਹੋ ਐਂਡ ਆਫ ਦ ਈਅਰਸ ਇਹ ਕਾਫੀ ਬਿਗ ਮਾਤਰਾ ਵਿੱਚ ਅਮਾਊਂਟ ਬਣ ਜਾਂਦੀ ਹੈ। ਔਰ ਮੇਨ ਜਿਹੜਾ ਮੇਰਾ ਇੱਕ ਪਰਸਨਲ ਹੈਗਾ ਕਿ ਇੱਕ ਹਰ ਇੱਕ ਬੰਦੇ ਦਾ ਇਹ ਮੋਟੋ ਹੋਣਾ ਚਾਹੀਦਾ ਹੈ ਕਿ ਆਪਾਂ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਕਲੀਨ এনवायरमेंट ਦੇ ਕੇ ਜਾਈਏ। ਔਰ ਡਜ਼ਨਟ ਮੈਟਰ ਕਿਤੇ ਵੀ ਆਪਾਂ ਕੰਮ ਕਰ ਰਹੇ ਹਾਂ, ਡਜ਼ਨਟ ਮੈਟਰ ਐਜ਼ ਅ ਡਰਾਈਵਰ ਜਾਂ ਫਲੀਟ ਓਨਰ ਹੈ, ਜੋ ਵੀ ਹੈਗਾ ਕਿ ਜਿੰਨਾ ਆਪਾਂ ਘੱਟ ਫਿਊਲ ਨੂੰ ਪੋਲਿਊਟ এনवायरमेंट ਨੂੰ ਘੱਟ ਪੋਲਿਊਟ ਕਰਾਂਗੇ ਤੇ ਉਹਨਾਂ ਹੀ ਸਾਡੇ ਵਾਸਤੇ ਬੈਟਰ ਹੈਗਾ ਜੀ। ਅੱਛਾ, ਇੱਕ ਰੇਸ਼ੋ ਦਾ ਹੀ ਲਾਸਟ ਕੁਐਸਚਨ ਮੇਰੇ ਮਨ ਦੇ ਵਿੱਚ ਬਣ ਰਿਹਾ ਸੀ, ਉਹ ਹੈਗਾ ਵੀ ਸਪੈਕ ਦੀ ਗੱਲ ਕੀਤੀ ਹੈ ਤੁਸੀਂ, ਨਾਲ ਰੇਸ਼ੋ ਦੀ ਆਪਾਂ ਗੱਲ ਕੀਤੀ ਆ। ਰੇਸ਼ੋ ਜਿਹੜੀ ਹੈਗੀ ਆ ਇਹਨੂੰ ਸਪੈਕ ਕਰਨ ਵਿੱਚ ਜਾਂ ਵੱਧ ਰੇਸ਼ੋ ਵਾਲਾ ਟਰੱਕ ਜਾਂ ਘੱਟ ਰੇਸ਼ੋ ਵਾਲਾ ਟਰੱਕ ਦੀ ਕਾਸਟ ਦੇ ਉੱਤੇ ਕਿੰਨਾ ਕੁ ਫਰਕ ਪਾਉਂਦਾ ਜੀ? ਵੈਲ ਇਟਸ ਨਥਿੰਗ ਬੇਸਿਕਲੀ। ਓਕੇ, ਇਟ ਇਜ਼ ਜੇ ਮੈਂ ਕਹਾਂ ਜਿਹੜਾ ਵੀ ਬੰਦਾ ਸਪੈਕ ਕਰ ਰਿਹਾ ਇਟਸ ਵੈਰੀ ਮਿਨੀਮਮ, ਜਿਹਨੂੰ ਕਿ $100-150 ਜਾਂ $300 ਦਾ ਮੈਕਸਿਮਮ ਫਰਕ ਪੈਂਦਾ ਹੈ। ਸੋ ਬਟ ਇਹਦੇ ਵਿੱਚ ਇਹ ਹੈ ਕਿ ਪਰਫਾਰਮੈਂਸ ਦਾ ਬਹੁਤ ਫਰਕ ਪੈਂਦਾ ਹੈ। ਉਹ ਜਿਹੜੀਆਂ ਚੀਜ਼ਾਂ ਹੈਗੀਆਂ ਨੇ ਐਂਡ ਸੈਕੰਡ ਇੰਪੋਰਟੈਂਟ ਜਿਹੜੀ ਥਿੰਗ ਕਹਿੰਦੀ ਹੈ ਕਿ ਇਟਸ ਨਾਟ ਓਨਲੀ ਰੇਸ਼ੋ, ਉਸ ਤੋਂ ਬਾਅਦ ਜਿਹੜੇ ਟਰੱਕ ਦੇ ਅੰਦਰ ਹੋਰ ਵੀ ਜਿਹੜੇ ਕੰਪੋਨੈਂਟ ਲੱਗੇ ਹੁੰਦੇ ਨੇ ਉਹ ਵੀ ਬਿਗ ਮੈਟਰ। ਉਹੀ ਮੈਂ ਪੁੱਛਣ ਲੱਗਾ ਸੀ, ਮੇਰਾ ਅਗਲਾ ਕੁਐਸਚਨ ਜਿਹੜਾ ਹੈਗਾ ਕਾਸਮੈਟਿਕ ਐਂਡ ਡਰਾਈਵਰ ਕੰਫਰਟ ਜਿਹੜੇ ਹੈਗੇ ਆ ਟਰੱਕ, ਜਿਲੇ ਸਪੈਕ ਤੁਹਾਡੇ ਕੋਲ ਨਵਾਂ ਟਰੱਕ ਕਰਾਉਣ ਜਾਂਦੇ ਆ, ਉਹ ਕਹਿੰਦਾ ਭਾਜੀ 에ਅਰ ਰਾਈਡ ਦੀ ਮੈਨੂੰ ਸੀਟ ਚਾਹੀਦੀ ਆ, ਮੈਨੂੰ ਹੀਟਡ ਮਿਰਰ ਚਾਹੀਦੇ ਆ, ਮੈਨੂੰ ਇਹਦੇ ਵਿੱਚ ਸੈਂਸਰ ਜ਼ਿਆਦਾ ਚਾਹੀਦੇ ਆ, ਲੇਨ ਡਿਪਾਰਚਰ ਕੈਮਰਾਜ਼, ਹੈ ਨਾ, ਤੇ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਤੇ ਇਹ ਜਿਹੜੀ ਚੀਜ਼ਾਂ ਹੈਗੀਆਂ ਇਹ ਸਪੈਕ ਦੇ ਵਿੱਚ ਸਪੈਕ ਜਿਹੜੇ ਕਰਦੇ ਆ ਤੁਸੀਂ ਕਿਵੇਂ ਕਰਦੇ ਹੋ? ਤੇ ਦੂਜਾ ਇਹਦਾ ਜਿਹੜਾ ਹੈਗਾ ਨਵੇਂ ਟਰੱਕ ਦੀ ਕਾਸਟ ਦੇ ਉੱਤੇ ਕੀ ਫਰਕ ਪੈਂਦਾ ਔਰ ਨਵੇਂ ਦੇ ਨਾਲ ਬਾਅਦ ਵਿੱਚ ਜਿਹੜੀ ਰੀਸੇਲ ਵੈਲਿਊ ਆ ਟਰੱਕ ਦੀ, ਜਿਲੇ ਉਹ ਟਰੱਕ ਤੁਸੀਂ ਚਲਾਉਣ ਤੋਂ ਬਾਅਦ 5 ਸਾਲ 7 ਸਾਲ ਚਲਾਉਣ ਤੋਂ ਬਾਅਦ ਜਿਲੇ ਉਹ ਟਰੱਕ ਨੂੰ ਵੇਚਣਾ ਉਸ ਵੇਲੇ ਕਿੰਨਾ ਕੁ ਇਹਦਾ ਪੈਸਾ ਮਿਲਦਾ ਕਿ ਨਹੀਂ ਮਿਲਦਾ, ਜਾਂ ਇਹਦਾ ਕਿਸ ਤਰ੍ਹਾਂ ਦਾ ਮਤਲਬ ਜਿਹੜਾ ਹਿਸਾਬ ਕਿਤਾਬ ਹੁੰਦਾ ਜੀ? ਬਿਲਕੁਲ ਜੀ, ਦੇਖੋ ਜੀ ਜਦੋਂ ਟਰੱਕ ਆਪਾਂ ਸਪੈਕ ਦੀ ਦੇਖੋ ਇੰਜਨ, ਟਰਾਂਸਮਿਸ਼ਨ ਤੇ ਜਿਹੜੇ ਐਕਸਲ ਨੇ ਉਹ ਤੇ ਸਾਰਿਆਂ ਦਾ ਸਟੈਂਡਰਡ ਹੁੰਦੇ ਨੇ, ਉਹਦੇ ਵਿੱਚ ਕੋਈ ਇਟਸ ਨਾਟ ਅ ਬਿਗ ਥਿੰਗ। ਮੇਨ ਆਂਦੀ ਕਾਸਮੈਟਿਕ ਥਿੰਗ ਦੀ ਮੈਂ ਗੱਲ ਕਰਾਂ, ਜੇ ਕਾਸਮੈਟਿਕ ਦੇ ਵਿੱਚ ਵੀ ਨਿੱਕੀ ਚੀਜ਼ਾਂ ਦੀ ਗੱਲ, ਹੁਣ ਜਿਵੇਂ ਮਿਰਰ ਦੀ ਗੱਲ ਕਰਦੀ ਹੈ, ਇੱਕ ਕਹਿੰਦੇ ਨੇ ਰੈਗੂਲਰ ਕਾਲੇ ਮਿਰਰ ਜਾਂ ਕਾਲੀ ਬਲੈਕ ਗ੍ਰਿਲ ਕਰੀਏ, ਔਰ ਇੱਕ ਆਂਦੇ ਨੇ ਜਿਹੜੇ ਕ੍ਰੋਮ ਵਾਲੇ ਚਮਕਦੇ ਹੋਏ। ਯੈਸ ਇਟਸ ਲੁੱਕ ਵੈਰੀ ਗੁੱਡ, ਬਟ ਅਗੇਨ ਉਹਨੂੰ ਤੁਸੀਂ ਮੇਨਟੇਨੈਂਸ ਵੀ ਹਾਈ ਹੈਗੀ, ਉਹਦੀ ਮੇਨਟੇਨੈਂਸ ਤੁਸੀਂ ਕਿੱਦਾਂ ਕਰਦੇ ਹੋ, ਉਹ ਜਿਹੜੀ ਚੀਜ਼ਾਂ ਨੇ ਅਗੇਨ ਜਦੋਂ ਉਹ ਚੀਜ਼ ਟੁੱਟਦੀ ਹੈ ਉਹਨੂੰ ਪਾਰਟ ਵੀ ਤੁਹਾਨੂੰ ਮਹਿੰਗਾ ਮਿਲਦਾ। ਸੋ ਅਗੇਨ ਮੋਸਟਲੀ ਜਿਹੜੇ ਫਲੀਟ ਨੇ ਉਹ ਕਾਸਮੈਟਿਕ ਨੂੰ, ਬਾਹਰਲੀ ਕਾਸਮੈਟਿਕ ਨੂੰ ਘੱਟ ਦੇਖਦੀਆਂ ਨੇ, ਅੰਦਰ ਨੂੰ ਜਿਹੜੇ ਡਰਾਈਵਰ ਕੰਫਰਟ ਨੇ ਉਹ ਥੋੜਾ ਜ਼ਿਆਦਾ ਦੇਖਦੀਆਂ ਨੇ। ਅੱਛਾ ਜੀ, ਡਰਾਈਵਰ ਕੰਫਰਟ ਦੇ ਵਿੱਚ ਵੀ ਜਿਵੇਂ ਸੀਟ ਹੋ ਗਈ, ਮੇਰੇ ਸਪੈਸ਼ਲ ਸੁਜੈਸ਼ਨ ਹੈ ਕਿ ਜਿਹੜੀ ਵੀ ਆਪਾਂ ਸੀਟ ਲੈਣੇ ਉਹ ਡਰਾਈਵਰ ਕੰਫਰਟੇਬਲ ਹੋਵੇ। ਸਟੀਅਰਿੰਗ ਵੀਲ ਵੀ ਦੋ ਤਰ੍ਹਾਂ ਦੇ ਆਉਂਦੇ ਨੇ, ਕਿ ਇੱਕ ਰੈਗੂਲਰ ਪਲਾਸਟਿਕ ਦਾ ਹੁੰਦਾ ਹੈ ਔਰ ਇੱਕ ਜਿਹੜਾ ਸਪੈਸ਼ਲ ਆਉਂਦਾ ਲੈਦਰ ਰੈਪ ਸਟੀਅਰਿੰਗ ਵੀਲ ਆਉਂਦਾ ਹੈ। ਠੀਕ ਹੈ ਜੀ, ਡੈਫੀਨਿਟਲੀ ਇਟ ਕਾਸਟ ਮੋਰ, ਬਟ ਜਿਵੇਂ ਲੈਦਰ ਰੈਪ ਦਾ ਜਿਹੜਾ ਸਟੀਅਰਿੰਗ ਵੀਲ ਹੈਗਾ ਓਵਰ ਦਾ ਟਾਈਮ ਜਿਹੜਾ ਲੈਦਰ ਆ ਉਹ ਫੇਡਡ ਹੋ ਜਾਂਦਾ ਹੈ। ਸੋ ਉਹ ਜਿਹੜਾ ਬਜਾਏ ਕਿ ਉਹਦੀ ਰੀਸੇਲ ਵੈਲਿਊ ਵਧ ਜਾਂਦੀ ਹੈ, ਉਹ ਤੁਹਾਨੂੰ ਨੈਗੇਟਿਵ ਰੀਸੇਲ ਵੈਲਿਊ ਉਸ ਵੇਲੇ ਫਿਰ ਘੱਟ ਮਿਲਦੀ ਹੈ, ਅਗਲਾ ਉਹ ਘਸਿਆ ਜਿਹਾ ਚੰਗਾ ਨਹੀਂ ਲੱਗਦਾ। ਦੈਟਸ ਕਰੈਕਟ। ਸੋ ਇਹ ਜਿਹੜੀਆਂ ਛੋਟੀ ਚੀਜ਼ਾਂ ਨੇ ਉਹ ਧਿਆਨ ਵਾਲੀ ਰੱਖਣ ਦੀ ਹੈ। ਹੁਣ ਜਿਵੇਂ ਫ੍ਰਿਜ ਦੀ ਆਪਾਂ ਗੱਲ ਕਰ ਦਿੰਦੇ ਹਾਂ, ਹੁਣ ਕਈ ਜਿਹੜੀਆਂ ਫਲੀਟਸ ਹੈਗੀਆਂ ਨੇ ਜਿਹੜੀਆਂ 100-150 ਵਾਲੀਆਂ ਹੈਗੀ ਕੰਪਨੀਆਂ ਨੇ, ਉਹ ਫ੍ਰਿਜਾਂ ਨਹੀਂ ਲੈਂਦੀਆਂ ਆਪਣੇ ਟਰੱਕਾਂ ਦੇ ਵਿੱਚ। ਇਟਸ ਨਾਟ ਕਿ ਉਹ ਅਫੋਰਡ ਨਹੀਂ ਕਰ ਸਕਦੀਆਂ ਬਿਕਾਜ਼ ਆਫ ਹਾਈਜੀਨਿਕ ਪਰਪਸ, they don't want the fridge on their trucks, but ਇੱਕ owner operator ਹੈ, ਮੈਂ strongly suggest ਕਰਾਂਗਾ ਯੈਸ ਉਹ ਬਾਏ ਕਰ ਸਕਦਾ ਹੈ, ਪਰ ਅਗੇਨ these are cosmetic things। ਪਰ ਕਿਉਂ ਨਹੀਂ ਇਦਾਂ ਫ੍ਰਿਜ ਵਾਲੀ ਗੱਲ ਨੂੰ ਫਲੀਟ ਕੰਪਨੀਜ਼ ਕੰਸੀਡਰ ਕਰਦੀਆਂ, ਇਗਨੋਰ ਕਿਉਂ ਕਰਦੀਆਂ? ਵੀ ਕਾਸਟ ਵੱਲ ਕਿ ਤੁਸੀਂ ਦੱਸਿਆ ਵੀ ਇੰਨੀ ਬਹੁਤੀ ਕਾਸਟ ਹੁੰਦੀ, ਪਰ ਇਹ ਮੇਰੇ ਖਿਆਲ 'ਚ ਜਿਹੜੇ ਹੁਣ ਲੌਂਗ ਹੌਲ ਦੇ ਉੱਤੇ ਟਰੱਕ ਚੱਲਦੇ ਆ, ਜਿਹੜੇ ਉਹਨਾਂ ਨੇ ਖਾਣਾ ਵਗੈਰਾ ਡਰਾਈਵਰਸ ਵਗੈਰਾ ਨੇ ਲਿਆ ਹੁੰਦਾ, ਜੋ ਫ੍ਰਿਜ ਨਹੀਂ ਹੋਏਗੀ ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਫਿਰ ਉਹਨੂੰ ਆਪਣੇ ਫੂਡ ਨੂੰ ਸਾਂਭਣ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ ਜੀ? ਨਹੀਂ, ਬਿਲਕੁਲ ਤੁਸੀਂ ਇਹ ਗੱਲ ਸਹੀ ਆਖੀ, ਪਰ ਇਹ ਜਿਹੜੀ ਵੱਡੀ ਕੰਪਨੀ ਹਾਈਜੀਨਿਕ ਪਰਪਸ ਵਾਸਤੇ ਨਹੀਂ ਲਾਉਂਦੀਆਂ। ਰੀਜ਼ਨ ਕੀ ਕਿ ਸਪੋਜ਼ ਮੇਰੇ ਕੋਲ ਆਪਣਾ ਪੱਕਾ ਟਰੱਕ ਨਹੀਂ ਹੈਗਾ, ਠੀਕ ਹੈ, ਮੈਂ ਹਰ ਚੇਂਜ ਵਾਲੇ
ਹੁਣ ਮੈਨੂੰ ਕੀ ਪਤਾ ਕਿ ਜਿਵੇਂ ਆਪਾਂ ਅੱਜ ਮੇਰੇ ਕੋਲ ਟਰੱਕ ਹੈ, ਕੱਲ ਨੂੰ ਕਿਸੇ ਹੋਰ ਡਰਾਈਵਰ ਕੋਲ ਚੱਲ ਜਾਣਾ ਜਾਂ ਓਨਰ ਆਪਰੇਟਰ ਕੋਲ ਚੱਲ ਜਾਣਾ, ਜਦੋਂ ਪੱਕਾ ਕਿਸੇ ਨੂੰ ਉਹ ਅਲਾਟ ਕੀਤਾ ਹੋਇਆ ਪਰਮਾਨੈਂਟ ਟਰੱਕ, ਫਿਰ ਤਾਂ ਠੀਕ ਹੈ ਵੀ ਚਲੋ। ਸੋ ਇਸ ਕਰਕੇ ਹਰ ਇੱਕ ਦਾ ਕੰਪਨੀ ਦਾ ਆਪਣਾ ਆਪਣਾ ਮਾਡਲ ਹੈ, ਬਟ ਉਹ ਕੀ ਕੰਪਨੀਆਂ ਕਰਦੀਆਂ ਕਿਉਂਕਿ ਉਹ ਡਰਾਈਵਰ ਨੂੰ ਕੂਲਰ ਲੈ ਕੇ ਦੇ ਜਾਂਦੀ ਹੈ, ਜਿਹੜੀ ਕੂਲਰ ਦੀ ਕਾਸਟ ਹੈ ਮੇਰੇ ਕੋਲ $50 ਤੋਂ $60 ਦੀ ਕੂਲਰ ਹੈ। ਅੱਛਾ ਜੀ। ਸੋ ਉਹ ਸੇਮ ਜਿਵੇਂ ਤੁਹਾਡਾ ਫ੍ਰਿਜ ਕੰਮ ਕਰਦੀ ਐਗਜ਼ੈਕਟਲੀ ਸੇਮ ਕੂਲਰ ਕੰਮ ਕਰਦਾ, ਬਟ ਇਜ਼ ਮੋਰ ਹਾਈਜੀਨਿਕ, ਔਰ ਡਰਾਈਵਰ ਆਪਣੇ ਆਪ ਨੂੰ ਘਰ ਵੀ ਲੈ ਜਾ ਸਕਦਾ, ਉਹਦਾ ਆਪਣਾ ਪਰਸਨਲ ਹੈਗਾ, ਜਿੱਥੇ ਮਰਜੀ ਹੈ ਉਹਨੂੰ ਪਤਾ ਕਿ ਇਹ ਜਿਹੜੇ ਮਰਜੀ ਜੇ ਯੂਨਿਟ ਚੇਂਜ ਕਰਦਾ ਹੈ ਤਾਂ ਇੱਕ ਯੂਨਿਟ ਦੇ ਵਿੱਚੋਂ ਕੱਢ ਕੇ ਦੂਜੇ ਯੂਨਿਟ ਦੇ ਵਿੱਚ ਵੀ ਰੱਖ ਸਕਦਾ ਹੈ। ਦੈਟਸ ਕਰੈਕਟ। ਠੀਕ ਹੈ ਜੀ। ਤੇ ਹੋਰ ਮਨਜਿੰਦਰ ਸਪੈਕ ਜਿਹੜੇ ਕਰਦੇ ਆ ਕਿਹੜੀਆਂ ਚੀਜ਼ਾਂ ਦਾ ਹੋਰ ਧਿਆਨ ਰੱਖਣਾ ਚਾਹੀਦਾ? ਆਪਾਂ ਗੱਲ ਕਰ ਲਈ ਹੈ ਗ੍ਰੋਸ ਵਹੀਕਲ weight ਦੀ ਵੀ ਗੱਲ ਕਰ ਲਈ ਹੈ, ਰੀਜਨ ਦੀ ਵੀ ਗੱਲ ਕਰ ਲਈ, ਕਿਹੜੇ ਰੀਜਨ 'ਚ ਰੇਸ਼ੋ ਦੀ ਵੀ ਗੱਲ ਕਰ ਲਈ ਹੈ, ਡਰਾਈਵਰ ਕੰਫਰਟ ਦੀ ਵੀ ਗੱਲ ਕਰ ਲਈ ਹੈ, ਕਾਸਮੈਟਿਕਸ ਦੀ ਵੀ ਗੱਲ ਕਰ ਲਈ ਹੈ, ਤੇ ਹੋਰ ਵੀ ਕੋਈ ਚੀਜ਼ ਜਿਹੜੀ ਹੈਗੀ ਹੈ ਕੰਟਰੀਬਿਊਟ ਕਰਦੀ ਹੈ ਇਹਦੇ ਵਿੱਚ? ਬਿਲਕੁਲ ਕਰਦੀ ਹੈ। ਦੇਖੋ ਜੀ, ਪਹਿਲੀ ਗੱਲ ਮੈਂ ਬਾਰ-ਬਾਰ ਹਰ ਇੱਕ ਨੂੰ ਕਹਿੰਦਾ ਕਿ ਕੋਈ ਵੀ ਟਰੱਕ ਇਦਾਂ ਦਾ ਨਹੀਂ ਬਣਿਆ ਜਿਹੜਾ ਕਰ ਖਰਾਬ ਨਾ ਹੋਵੇ। ਹਰ ਕੋਈ ਵੀ ਟਰੱਕ ਖਰਾਬ ਹੋਏਗਾ। ਤੁਸੀਂ ਇਹ ਦੇਖਣਾ ਕਿ ਜਿਹੜਾ ਵੀ ਟਰੱਕ ਤੁਸੀਂ ਪਿਕ ਕਰਦੇ ਪਏ ਹੋ ਉਹਦੀ ਸਰਵਿਸੇਬਿਲਿਟੀ ਕਿੰਨੀ ਈਜ਼ੀਲੀ ਹੋ ਰਹੀ ਕਿ ਨਹੀਂ ਹੋ ਰਹੀ। ਨੰਬਰ 2, ਉਹਦੀ ਡੀਲਰ ਲੋਕੇਸ਼ਨਾਂ ਕਿੰਨੀਆਂ ਨੇ। ਠੀਕ ਹੈ ਜੀ। ਸੋ ਉਹਦੀ ਉਹ ਚੀਜ਼ਾਂ ਨੇ। ਹੁਣ ਮੈਂ ਇਹਦੇ ਬਾਰੇ ਇੰਟਰਨੈਸ਼ਨਲ ਦੇ ਵਿੱਚ ਮੈਂ ਕੰਮ ਕਰਦਾ, ਥੋੜਾ ਜਿਹਾ ਐਮਫਸਾਈਜ਼ ਇਸ ਕਰਕੇ ਇੰਟਰਨੈਸ਼ਨਲ ਨੂੰ ਕਰਾਂਗਾ ਕਿਉਂਕਿ ਇੰਟਰਨੈਸ਼ਨਲ ਦੀਆਂ ਸਭ ਤੋਂ ਵੱਧ ਡੀਲਰ ਲੋਕੇਸ਼ਨਾਂ ਹੈਗੀਆਂ ਨੇ। ਤੇ ਇਸੇ ਕਰਕੇ ਮੈਂ ਹਰ ਇੱਕ ਨੂੰ ਇਹ ਸੁਜੈਸਟ ਕਰਾਂਗਾ ਗੋ ਫॉर द ਇੰਟਰਨੈਸ਼ਨਲ ਟਰੱਕ ਵਿਦ ਕਮਨਸ ਇੰਜਨ ਔਰ ਈਟਨ ਦਾ ਟਰਾਂਸਮਿਸ਼ਨ ਹੈ। ਈਟਨ ਦਾ ਟਰਾਂਸਮਿਸ਼ਨ ਇਜ਼ ਮੋਰ ਦੈਨ 100 ਈਅਰ 올ਡ ਟਰਾਂਸਮਿਸ਼ਨ। ਕਮਨਸ ਦੀ ਮੋਟਰ ਮੋਰ ਦੈਨ 100 ਈਅਰ ਹੈਗੀ ਹੈ। ਇਹਦੀ ਸਰਵਿਸੇਬਿਲਿਟੀ ਤੁਸੀਂ ਕਿਤੇ ਵੀ ਕਰ ਸਕਦੇ ਹੋ। ਡਜ਼ਨਟ ਮੈਟਰ ਤੁਹਾਡੇ ਕੋਲ ਇੰਟਰਨੈਸ਼ਨਲ ਦਾ ਟਰੱਕ ਹੈ, ਕਮਨਸ ਦੀ ਮੋਟਰ ਹੈ, ਤੁਸੀਂ ਵੋਲਵੋ ਦੇ ਵੀ ਲਿਜਾ ਸਕਦੇ ਹੋ, ਫਰੀਟਲੈਂਡ ਦੇ ਵੀ ਲਿਜਾ ਸਕਦੇ ਹੋ ਤੇ ਕਮਨਸ ਦੇ ਵੀ ਲਿਜਾ ਸਕਦੇ ਹੋ। ਸੋ ਈਵਨ ਕਿਸੇ ਵੀ ਥਰਡ ਪਾਰਟੀ ਮਕੈਨਿਕਲ ਵੀ ਲਿਜਾ ਸਕਦੇ ਹੋ। ਤੇ ਕਹਿਣ ਦਾ ਮਤਲਬ ਜੇ ਐਮਰਜੈਂਸੀ ਦੇ ਵਿੱਚ ਕੋਈ ਸਰਵਿਸ ਕਾਲ ਕਰਨੀ ਪੈ ਜਾਏ, ਵੈਸੇ ਤਾਂ ਆਪਾਂ ਦੱਸ ਹੀ ਦਿੱਤਾ ਹੈ ਵੀ ਇਹੋ ਜਿਹਾ ਟਰੱਕ ਨੂੰ ਚੂਜ਼ ਕਰੋ ਜਿਹਦੀਆਂ ਮੈਕਸਿਮਮ ਲੋਕੇਸ਼ਨਸ ਹੋਣ ਜਿਹੜੇ ਤੁਹਾਡੇ ਵਰਕ ਜ਼ੋਨ ਦੇ ਵਿੱਚ। ਠੀਕ ਹੈ ਜੀ। ਲੈਟਸ ਸੇ ਨਾਰਥ ਅਮਰੀਕਾ ਦੇ ਵਿੱਚ ਜੇ ਤੁਹਾਡਾ US ਨੂੰ ਚੱਲਦੇ ਆ US ਦੇ ਵਿੱਚ ਵੀ ਹੋਣ, ਜੇ ਕੈਨੇਡਾ ਨੂੰ ਚੱਲਦੇ ਆ ਕੈਨੇਡਾ ਦੇ ਵਿੱਚ ਵੀ ਹੋਣ, ਓਵਰਆਲ ਜ਼ਿਆਦਾ ਲੋਕੇਸ਼ਨਾਂ ਹੋਣ ਤੇ ਉਹ ਤੁਹਾਡੇ ਲਈ ਜ਼ਿਆਦਾ। ਪਰ ਇੱਕੋ ਇੱਕ ਟਰੱਕ ਦੇ ਵਿੱਚ ਜਿੱਦਾਂ ਤੁਸੀਂ ਦੱਸਿਆ ਵੀ ਖੜੇ ਮੌਕੇ ਕੋਈ ਵੋਲਵੋ ਦਾ ਟਰੱਕ ਖਰਾਬ ਹੋ ਗਿਆ, ਉਹਨੂੰ ਲੋਕੇਸ਼ਨ ਮਿਲੀ ਨਹੀਂ, ਐਮਰਜੈਂਸੀ ਸਰਵਿਸ ਵਾਸਤੇ ਕਿਸੇ ਦੂਜੇ ਡੀਲਰ ਲੋਕੇਸ਼ਨ ਦੇ ਉੱਤੇ ਵੀ ਲਿਜਾਇਆ ਜਾ ਸਕਦਾ। ਉਹ ਦੇਖ ਲੈਂਦੇ ਟਰੱਕ ਨੂੰ, ਐਮਰਜੈਂਸੀ ਉਹਨੂੰ ਡਾਇਗਨੋਸ ਕਰ ਲੈਂਦੇ। ਹੁੰਦਾ ਸੌਫਟਵੇਅਰ ਕਿ ਨਹੀਂ ਹੁੰਦਾ? ਨਹੀਂ ਜੀ, ਇਹਦੇ ਵਿੱਚ ਇੱਕ ਫਲॉ ਜਿਹਾ ਹੈਗਾ ਮੈਂ ਕਹਿ ਸਕਦਾ। ਓਕੇ, ਜਿਵੇਂ ਵੋਲਵੋ ਦਾ ਟਰੱਕ ਹੈ, ਵੋਲਵੋ ਦੇ ਟਰੱਕ ਦੇ ਵਿੱਚ ਵੋਲਵੋ ਦਾ ਇੰਜਨ ਹੈ ਤੇ ਤੁਹਾਨੂੰ ਵੋਲਵੋ ਦੇ ਹੀ ਲਿਜਾਣਾ ਪੈਣਾ। ਵੋਲਵੋ ਦੇ ਲਿਜਾਣਾ ਪੈਣਾ ਵੀ ਐਮਰਜੈਂਸੀ ਵਾਸਤੇ ਤੁਸੀਂ ਇੰਟਰਨੈਸ਼ਨਲ ਦੇ ਉੱਤੇ ਨਹੀਂ ਲਿਜਾ ਕੇ ਠੀਕ ਕਰਾ ਸਕਦੇ। ਜੇ ਵੋਲਵੋ ਦੇ ਟਰੱਕ ਦੇ ਵਿੱਚ ਕਮਨਸ ਦਾ ਇੰਜਨ ਹੈ, ਅੱਛਾ ਜੀ, ਤੇ ਯੂ ਕੈਨ ਗੋ ਐਨੀਵੇਅਰ। ਸੋ ਕਮਨਸ ਇੱਕ ਐਸਾ ਇੰਜਨ ਆ ਜਿਹੜਾ ਹਰ ਇੱਕ ਮੈਨੂਫੈਕਚਰ ਆ ਉਹਨੂੰ ਦੇਖਦਾ ਆ, ਹਰ ਇੱਕ ਉਹਦਾ ਸਰਵਿਸ ਪ੍ਰੋਵਾਈਡਰ ਹੈ। ਕਮਨਸ ਦਾ ਇੰਜਨ ਜਿਹੜਾ ਆਉਂਦਾ ਵੋਲਵੋ 'ਚ ਵੀ ਆਉਂਦਾ ਹੈ, ਕਮਨਸ ਦਾ ਇੰਜਨ ਫਰੀਟਲੈਂਡਰ 'ਚ ਵੀ ਆਉਂਦਾ ਹੈ, ਕਮਨਸ ਦਾ ਇੰਜਨ ਕੈਨਵਸ ਵੀ ਆਉਂਦਾ ਹੈ, ਕਮਨਸ ਦਾ ਇੰਜਨ ਪੀਟਰਬਿਲਟ 'ਚ ਵੀ ਆਉਂਦਾ ਹੈ, ਕਮਨਸ ਦਾ ਇੰਜਨ ਇੰਟਰਨੈਸ਼ਨਲ 'ਚ ਵੀ ਆਉਂਦਾ ਹੈ। ਸੋ ਇਸ ਕਰਕੇ ਇਹ ਜਿਹੜੇ ਸਾਰੇ ਡੀਲਰ ਨੇ ਉਹਨਾਂ ਨੂੰ ਸਪੋਰਟ ਦੇਣੀ ਪੈਂਦੀ ਹੈ ਜੇ ਤੁਹਾਡੇ ਕੋਲ ਕਮਨਸ ਦਾ ਇੰਜਨ ਹੈਗਾ। ਠੀਕ ਹੈ, ਡੀਲਰ ਐਗਰੀਮੈਂਟ ਉਹਨਾਂ ਦੇ ਉਹ ਸਪੋਰਟ ਹਰ ਜਿਹੜੇ ਇੱਕ ਕਰਦੇ ਨੇ। ਸੋ ਦੈਟਸ ਵਾਈ ਮਾਈ ਸੁਜੈਸ਼ਨ ਅਗੇ ਹੁਣ ਕਮਨਸ ਦਾ ਇੰਜਨ ਹੈ, ਉਹਦਾ ਕੰਬੀਨੇਸ਼ਨ ਕਿਹੜੇ ਟਰੱਕਾਂ ਦੇ ਨਾਲ ਵਧੀਆ ਹੈ, ਕਿਉਂਕਿ ਹਰ ਇੱਕ ਇੰਜਨ ਦਾ ਕੰਬੀਨੇਸ਼ਨ ਹਰ ਇੱਕ ਟਰੱਕ ਦੇ ਨਾਲ ਨਹੀਂ ਹੈਗਾ ਵਧੀਆ। ਠੀਕ ਹੈ ਜੀ। ਸੋ ਅਗੇਨ ਕੰਬੀਨੇਸ਼ਨ ਜਿਹੜਾ ਫਰੀਟਲੈਂਡ ਕਮਨਸ ਦਾ ਇੰਜਨ ਦਾ ਸਭ ਤੋਂ ਬੈਸਟ ਕੰਬੀਨੇਸ਼ਨ ਇੰਟਰਨੈਸ਼ਨਲ ਦੇ ਨਾਲ ਹੈ, ਕੈਨਵਸ ਤੇ ਪੀਟਰਬਿਲਟ ਦੇ ਨਾਲ ਸੈਕੰਡ ਨੰਬਰ ਤੇ ਹੈ। ਓਕੇ, ਸੋ ਦਿਸ ਇਜ਼ ਦ ਬੈਸਟ ਕੰਬੀਨੇਸ਼ਨ ਜੇ ਤੁਸੀਂ ਕਮਨਸ ਦਾ ਇੰਜਨ ਲੈਣਾ ਤੇ ਬੇਸਿਕਲੀ ਜੇ ਆਪਾਂ ਆਪਣੇ ਸਰੋਤਿਆਂ ਲਈ ਸੌਖੀ ਗੱਲ ਕਰਨੀ ਚਾਹੀਏ ਤੇ ਜੇ ਕਿਸੇ ਵੀ ਸਾਡੇ ਸਰੋਤੇ ਜਿਹੜੇ ਹੈਗੇ ਆ ਜਾਂ ਦਰਸ਼ਕ ਜਿਹੜੇ ਹੈਗੇ ਆ ਉਹਨਾਂ ਨੇ ਕੋਈ ਟਰੱਕ ਨੂੰ ਆਪਣੇ ਇੱਦਾਂ ਸਪੈਕ ਕਰਨਾ, ਜੇ ਕੋਈ ਦੇਖਦੇ ਆ ਅਗਰ ਪੀਟਰਬਿਲਟ ਟਰੱਕ ਨੂੰ ਲਾਈਕ ਕਰਦੇ ਆ ਜਾਂ ਕੈਨਵਰਥ ਟਰੱਕ ਨੂੰ ਲਾਈਕ ਕਰਦੇ ਆ ਜਾਂ ਇੰਟਰਨੈਸ਼ਨਲ ਟਰੱਕ ਨੂੰ ਲਾਈਕ ਕਰਦੇ ਤੇ ਉਹਦੇ 'ਚ ਜਿੰਨੀ ਕੁ ਗੱਲ ਮੇਰੇ ਪੱਲੇ ਪਈ ਆ ਤੇ ਉਹ ਇਹ ਵੀ ਕਮਨਸ ਇੰਜਨ ਜਿਹੜਾ ਹੈਗਾ ਉਹਨੂੰ ਚੂਜ਼ ਕਰਨਾ ਚਾਹੀਦਾ ਕਿਉਂਕਿ ਆਲ ਓਵਰ ਨਾਰਥ ਅਮਰੀਕਾ ਨੰਬਰ 1 ਜਿਹੜੀ ਮਰਜ਼ੀ ਡੀਲਰਸ਼ਿਪ ਤੇ ਲਿਜਾ ਕੇ ਫਿਰ ਜਿੱਥੇ ਮਰਜ਼ੀ ਤੁਹਾਨੂੰ ਤੁਸੀਂ ਆਪਣੇ ਟਰੱਕ ਨੂੰ, ਜੇ ਇੰਟਰਨੈਸ਼ਨਲ ਵਾਲਾ ਟਰੱਕ ਹੈ ਕਮਨਸ ਇੰਜਨ ਹੈਗਾ ਤੁਸੀਂ ਕੈਨਵਰਥ ਤੇ ਵੀ ਲਿਜਾ ਸਕਦੇ ਹੋ। ਜੇ ਕੈਨਵਰਥ ਵਾਲਾ ਟਰੱਕ ਦੇ ਵਿੱਚ ਕਮਨ ਇੰਜਨ ਹੈਗਾ ਕੱਲ ਨੂੰ ਇੰਟਰਨੈਸ਼ਨਲ ਤੇ ਲੈ ਕੇ ਜਾਣਾ ਪਏਗਾ ਤੁਸੀਂ ਉੱਥੇ, ਤੇ ਇਹ ਕੰਬੀਨੇਸ਼ਨ ਜ਼ਿਆਦਾ ਵਧੀਆ ਵਰਕ ਕਰਦਾ ਹੈ। ਇਹ ਵਧੀਆ ਕਰਦਾ। ਐਂਡ ਸੈਕੰਡ ਥਿੰਗ, ਇਹ ਮੈਂ ਨਹੀਂ ਕਹਿੰਦਾ ਕਿ ਜਿਹੜੇ ਦੋਨਾਂ ਜਿਹੜੀ ਕੰਪਨੀ ਦੇ ਆਪਣੇ ਇੰਜਨ ਨੇ ਉਹ ਵੀ ਖਰਾਬ ਨੇ, ਨੋ ਦੋਜ਼ ਆਰ ਆਲਸੋ ਗੁੱਡ ਇੰਜਨ। ਬਟ ਤੁਸੀਂ ਇਹ ਦੇਖਣਾ ਹੈ ਕਿ ਤੁਸੀਂ ਸਰਵਿਸੇਬਿਲਿਟੀ, ਹੁਣ ਜੇ ਤੁਸੀਂ ਵੈਸਟਰਨ ਕੈਨੇਡਾ ਨੂੰ ਲੈ ਕੇ ਜਾ ਰਹੇ ਪਏ ਹੋ ਟਰੱਕ, ਜੇ ਉੱਥੇ ਤੁਸੀਂ ਹੋਰ ਇੰਜਨ ਪਿਕ ਕੀਤਾ ਦੈਨ ਇਟ ਇਜ਼ ਅ ਲਿਟਲ ਬਿਟ ਤੁਹਾਡੀ ਸਰਵਿਸੇਬਿਲਿਟੀ ਉੱਥੇ ਘਟ ਜਾਂਦੀਆਂ ਨੇ। ਲੇਕਿਨ ਕਈ ਜਿਹੜੇ ਇੰਜਨ ਨੇ ਜਿਵੇਂ ਫਰੀਟਲੈਂਡਰ, ਹੁਣ ਜੇ ਤੁਸੀਂ ਸਾਊਥਰਨ ਵਾਲੇ ਪਾਸੇ ਜਾ ਰਹੇ ਹੋ ਉੱਥੇ ਜਿਹੜੇ ਫਰੀਟਲੈਂਡਰ ਜਾਂ ਕਮਨਸ ਜਾਂ ਇੰਟਰਨੈਸ਼ਨਲ ਹੈ ਉਹਦੀ ਡੀਲਰਸ਼ਿਪਾਂ ਜ਼ਿਆਦਾ ਨੇ। ਸੋ ਜਿਹੜੀ ਵੀ ਰੀਜਨ ਵਿੱਚ ਤੁਸੀਂ ਚਲਾਉਣਾ ਤੁਸੀਂ ਇਹ ਦੇਖੋ ਕਿ ਉਸ ਟਰੱਕ ਦੀਆਂ ਡੀਲਰਸ਼ਿਪਾਂ ਕਿੰਨੀਆਂ ਨੇ, ਉਹ ਸਰਵਿਸੇਬਿਲਿਟੀ ਕਿੰਨੀ ਹੈ।
मैं समझ गया जी। तो जिद्दां आपां गल कीती सीगी कॉस्मैटिक और ड्राइवर कंफर्ट की गल कीती सी मनजिंदर, उस केस दे विच क्या रीसेल वैल्यू जे आपां जे कोई चूज कर भी लिया तो कितना फर्क पैंदा है इस चीज़ दे नाल, मतलब ये चीज़ जिहड़ी आ ट्रक की रीसेल वैल्यू के उत्ते जो पैसा आप ड्राइवर कंफर्ट के उत्ते जां मतलब कॉस्मैटिक के उत्ते जिद्दां ला भी दिंदे आ ते उन्ना पैसा मिलता तो नहीं है जिहड़े बेचदे आ? नहीं, रीसेल जो ट्रक है इट्स अ टोटली डिफरेंट थिंग। समटाइम यस समटाइम नो, क्योंकि रीसेल जो ट्रक होंदा यूज ट्रक जिन्होंने आप कहते हैं, यूज ट्रक, ठीक है, यूज ट्रक के जिहड़े 3 फैक्टर काउंट करते हैं। एज ट्रक की कितनी है, किन्ने किलोमीटर चलिया ते कंडीशन कितनी है, डजंट मैटर ते ड्राइवर। पर ਉਹਦੇ ਵਿੱਚ ਨਹੀਂ, ਉਹਦੇ ਵਿੱਚ ਇਹ ਵੀ ਤੇ ਕੰਮ ਕਰਦਾ ਹੋਣਾ, ਵਿੱਚ ਕ੍ਰੋਮ ਲੱਗਾ ਆ, ਇਹਦਾ ਆ ਲੱਗਾ ਹੋਇਆ, ਅੰਦਰ ਇਹਦੀਆਂ 2 ਟੋਨ ਸੀਟਿੰਗ ਹੈਗੀ ਆ, ਜਿਹਦਾ ਲੈਦਰ ਵਾਲੀ ਗੱਲ ਕੀਤੀ ਹੈ ਤੁਸੀਂ, ਉਹ ਫਿਰ ਉਹ ਜੇ ਚੰਗੇ ਤਰੀਕੇ ਨਾਲ ਵੈਲ ਮੇਨਟੇਨਡ ਟਰੱਕ ਰੱਖਿਆ ਹੋਇਆ ਤਾਂ ਮੇਰੇ ਖਿਆਲ ਉਹ ਥੋੜੇ ਵੱਧ ਪੈਸੇ ਦੇ ਕੇ ਜਾਂਦਾ ਹੋਣਾ। नो डेफिनेटली इट्स हेल्प दोस काइंड ऑफ थिंग, बट अगेन की ਤੁਹਾਨੂੰ ਉਹਨੇ ਪੈਸੇ ਖਰਚ ਕਰਕੇ ਉਹਨਾਂ ਐਂਡ ਤੇ ਰਿਜ਼ਲਟ ਮਿਲਦਾ ਹੈ? ਯੈਸ ਡੈਫੀਨਿਟਲੀ ਮਿਲਦਾ ਹੈ। ਸੋ ਅਗੇਨ ਇਟਸ ਆਲ ਜਿਹੜਾ ਕੁਐਸਚਨ ਮਾਰਕ ਦੀ ਆਪਾਂ ਗੱਲ ਕਰਦੇ, ਇਟਸ ਨਾਟ ਕੋਈ ਡੈਫੀਨਿਟਲੀ ਇੱਕ ਸਟੈਂਡਰਡ ਆਨਸਰ ਨਹੀਂ ਕਿਸੇ ਕੋਈ ਵੀ ਤੁਹਾਨੂੰ ਦੇ ਸਕਦਾ, ਪਰ ਹਾਂ ਇੱਕ ਤੁਹਾਨੂੰ ਮੈਂ ਸਿੱਧੀ ਸ਼ਬਦਾਂ ਦੇ ਕਹਿਣਾ ਕਿ ਡੈਫੀਨਿਟਲੀ ਇੱਕ ਟਰੱਕ ਵਧੀਆ ਤਰੀਕੇ ਨਾਲ ਸਪੈਕ ਕੀਤਾ ਹੋਇਆ, ਥੋੜਾ ਜਿਹਾ ਲੋਡਡ ਹੈਗਾ, ਉਹਦੀ ਐਂਡ ਦੇ ਵਿੱਚ ਰੀਸੇਲ ਵੈਲਿਊ ਵੀ ਥੋੜੀ ਵੱਧ ਮਿਲੇਗੀ ਤੁਹਾਨੂੰ। ਠੀਕ ਹੈ ਜੀ, ਲਾਸਟ ਕੁਐਸਚਨ, ਸਾਡੇ ਪ੍ਰੋਗਰਾਮ ਦਾ ਸਮਾਂ ਵੀ ਸਮਾਪਤੀ ਵੱਲ ਚਲਾ ਗਿਆ। ਲਾਸਟ ਜਾਂਦੇ ਜਾਂਦੇ ਯੂਜ਼ ਟਰੱਕ ਦੇ ਉੱਤੇ ਮੈਂ ਥੋੜੀ ਜਿਹੀ ਗੱਲ ਕਰੂੰਗਾ, ਕਿਉਂਕਿ ਸਪੈਕ ਦੀ ਗੱਲ ਕੀਤੀ ਹੈ। ਕਈ ਵਾਰੀ ਇਦਾਂ ਵੀ ਹੋ ਸਕਦਾ ਕੋਈ ਟਰੱਕ ਨਵੇਂ ਜਿਹੜੇ ਸਪੈਕ ਕੀਤਾ ਸੀ ਉਸ ਵੇਲੇ ਕਿਸੇ ਹੋਰ ਤਰੀਕੇ ਨਾਲ ਕੀਤਾ ਹੋਵੇ ਤੇ ਟਰੱਕ ਜਿਹੜਾ ਓਨਰ ਆਪਰੇਟਰ ਹੈ ਉਹਨੂੰ ਪਸੰਦ ਆ ਤੇ ਥੋੜੇ ਜਿਹੇ ਸਪੈਕ ਉਹ ਮੈਚ ਨਹੀਂ ਕਰਦੇ ਜਿੱਦਾਂ ਦਾ ਉਹਨੂੰ ਵਰਕ ਪ੍ਰੋਗਰਾਮ ਹੈ, ਤੇ ਲੇਟਰ ਉਹਨੂੰ ਸਪੈਕ ਜਿਹੜੇ ਹੈਗੇ ਯੂਜ਼ਡ ਟਰੱਕ ਉਹ ਮੰਨ ਲਓ ਲੈ ਵੀ ਲਿਆ ਤੇ ਉਹ ਫਿਰ ਡੀਲਰਸ਼ਿਪ ਦੇ ਕੋਲ ਜਾ ਕੇ ਥੋੜੇ ਸਪੈਕ ਚੇਂਜ ਕਰਵਾ ਸਕਦਾ, ਇਦਾਂ ਹੋ ਜਾਂਦੇ ਆ ਕਿ ਨਹੀਂ ਹੋ ਜਾਂਦੇ? डिपेंड है हुण जिहड़े कई चीज़ां ने जिहड़ियां मतलब टॉर्क की गल की गल कर लीए, मतलब हाई रेशो वाला ट्रक सीगा पहला नवां जद किसी ने लिया तो हुण उहनूं इन्नी हाई रेशो नहीं चाहिए तो उहदी टॉर्क एडजस्ट करा के थोड़ा बहुत उहनूं करा सकदा जां उहदी रेशो वधा सकदा, इदां कोई वर्कआउट हो जांदा कि नहीं जी? टॉर्क नहीं हो सकदी, हाँ रेशो जिहड़ी हैगी वो आपां थोड़ी बहुती थोड़ी ऊपर थल्ले कर सकदे हां। ਉਹਦੇ ਵਿੱਚ ਕੀ ਹੁੰਦਾ ਕਿ ਜਿਹੜੀ ਰੇਸ਼ੋ ਜਿਹੜੀ ਹੁੰਦੀ ਬੇਸਿਕਲੀ ਤੁਹਾਡੇ ਐਕਸਲ ਹੈਗਾ, ਐਕਸਲ ਦੇ ਵਿੱਚ ਹੁੰਦੀ ਹੈ, तो ਐਕਸਲ ਦੀ ਜਿਹੜੀਆਂ ਅੰਦਰ ਜਿਹੜੀਆਂ ਗੇਅਰਿੰਗ ਹੈਗੀ ਹੈ ਉਹ ਚੇਂਜ ਕਰਨੀ ਪੈਂਦੀ ਹੈ, ਉਹ ਚੇਂਜ ਕਰਨੇ ਪੈਂਦੇ, ਥੋੜਾ ਖਰਚਾ ਕਰਕੇ ਤੁਸੀਂ ਉਹਨੂੰ ਵਰਥਵਾਈਲ ਕਰ ਸਕਦੇ ਹੋ, ਬੇਸਿਕਲੀ ਕਰ ਸਕਦੇ ਹੋ। ਉਹਨਾਂ ਪਰਫਾਰਮੈਂਸ ਤੇ ਟਰੱਕ ਦੀ ਪਰਫਾਰਮੈਂਸ ਦਾ ਫਰਕ ਪੈਂਦਾ ਹੈ ਹੋਣਾ ਨੈਚੁਰਲੀ ਜੇ ਹੋ ਗਈ ਉਹ ਚੀਜ਼ ਤਾਂ ਡੈਫੀਨਿਟਲੀ ਪੈਂਦਾ। ਪਰ ਅਗੇਨ ਇਹ ਜਿਹੜੀ ਕੁਐਸਚਨ ਹੈ, ਜਦ ਤੱਕ ਆਪਾਂ ਟਰੱਕ ਦਾ ਵਿਨ ਨੰਬਰ ਨਹੀਂ ਕਾਲ ਕਰਦੇ, ਹਰ ਇੱਕ ਟਰੱਕ ਇੱਥੇ ਨਾਰਥ ਅਮਰੀਕਾ ਵਿੱਚ ਡਿਫਰੈਂਟ ਹੈ, ਇਸ ਕਰਕੇ ਉਹ ਬਗੈਰ ਉਸ ਚੀਜ਼ ਨੂੰ ਤੁਸੀਂ ਉਹਦਾ ਬਿਨ ਨੰਬਰ ਲੈ ਕੇ ਉਹਨੂੰ ਸਿਸਟਮ ਵਿੱਚ ਪਾ ਕੇ ਦੇਖਦੇ ਹੋ, ਉਹਦੇ ਬਾਅਦ ਫਿਰ ਤੁਸੀਂ ਉਹਨੂੰ ਗਾਈਡ ਕਰਦੇ ਪਏ ਇਦਾਂ ਹੋ ਸਕਦਾ ਜਾਂ ਨਹੀਂ ਹੋ ਸਕਦਾ। ਮਨਜਿੰਦਰ ਥੈਂਕ ਯੂ ਸੋ ਮਚ, ਤੁਸੀਂ ਸਟੂਡੀਓ ਦੇ ਵਿੱਚ ਆਏ, ਸਾਡੇ ਦਰਸ਼ਕਾਂ ਵਾਸਤੇ ਗੱਲਬਾਤ ਕੀਤੀ, ਔਰ ਮੈਂ ਆਸ ਕਰਦਾ ਅੱਜ ਦੀ ਗੱਲਬਾਤ ਵੀ ਜਿਹੜੀ ਸਾਡੀ ਹੈਗੀ ਹੈ ਸਾਡੇ ਦਰਸ਼ਕਾਂ ਨੂੰ ਪਸੰਦ ਆਈ ਹੋਵੇਗੀ, ਔਰ ਸਾਡੇ ਦਰਸ਼ਕ ਪ੍ਰੋਗਰਾਮ ਦੇ ਸੰਬੰਧ ਦੇ ਵਿੱਚ ਕੋਈ ਵੀ ਆਪਣੇ ਕਮੈਂਟ ਦੇਣਾ ਚਾਹੁੰਦੇ ਆ ਸਾਡੇ ਸਟੂਡੀਓ ਦੀ ਲਾਈਨ ਦੇ ਉੱਤੇ ਜਾਂ ਮੇਰੇ ਨਾਲ ਜਾਂ ਤੁਹਾਡੇ ਨਾਲ ਸਕਰੀਨ ਦੇ ਉੱਤੇ ਨੰਬਰਾਂ ਦੇ ਉੱਤੇ ਸੰਪਰਕ ਕਰ ਸਕਦੇ ਆ। ਅਗਲੇ ਐਪੀਸੋਡ ਤੱਕ ਰੱਬ ਰਾਖਾ, ਸਤਿ ਸ੍ਰੀ ਅਕਾਲ।